पूरे पंजाब नूं चुनिया गया, पूरे पंजाब नूं हरी क्रांति के नाते रिया स्प्रेवां भी देतियां, सुधरिया होया बीजां दियां किस्मां भी देतियां। उदू पहलां किसान च सबर संतोख सी, किसान आपदे परिवारां लई आपदी लोड़बंदी जिहड़ी उहदी सीमताई सी उत्थों तक ही फसल उगाउंदा सी या माड़ी मोटी वेच वटांदरा करदा सी। पर जदों हरी क्रांति आई, एक गल तां पक्की आ वी साडियां जमीनां, साडियां पाणी, साडा वातावरण, इह सब कुछ तां गंदला हो ही गया। नाल किसान दियां भुखां वी चमकातियां, क्योंकि जदों किते किले चों 20 मण पैदा हुंदी होवे कणक ते उह कुछ क सालां च 40 मण ते आ जाए ते साडे कोले पैसे दुगणे बणन लग जाण ते खेती दे इनपुट कॉस्ट सी, जिहड़ी इनपुट कॉस्ट दा मतलब हुंदा उस वेले लेबर भी असीं आप करदे सी, उस वेले पाणी भी साडियां नहरां दी सिंचाई हुंदी सी, मोटरां तों सिंचाई भी नहीं हुंदी सी, या सूयां तों या कस्सियां तों पाणी खेतां च असीं लाउंदे हुंदे सी। उस वेले मशीनीकरण भी एडा आधुनिक इस वड्डे तौर ते आया नहीं सी, ते उस कॉस्ट नूं भी देखिए तां ओह भी घट सी, ते बिजली दे अज दे हिसाब नाल खर्चे भी घट सी। तां इस करके जदों ओह मुनाफा होया किसानां कोले ओह कुछ क सालां च ही 3-4 सालां च ही डबल हो गया। मुनाफे दा फायदा पंजाब नूं होना चाहीदा सी, कुछ क होया भी सीधे तौर ते होया, पर जो पूर्ण तौर ते मुनाफे दा फायदा, सरकार दीयां नीतियां देखो, सरकार दीयां नीतियां समझ नहीं आपां, पूर्ण तौर ते मुनाफे दा फायदा होना चाहीदा सी, ओह पंजाब उठा उहनूं चक नहीं सकिया। क्यों नहीं चक सकिया? क्योंकि सानूं किसानी तां दे दित्ती गई, ओह क्यों दित्ती गई? क्योंकि साडे कोले पाणी भी हैगा, असीं मेहनत करन लई साडे कोले शरीर भी हैगे, साडे कोले जज्बे भी हैगे सी भी साढ़े बजुर्ग सारा सारा दिन खेतों च मिट्टी नाल मिट्टी होई जाते सी, हल वालो रात नूं चाहे पानी ला लो, साढ़े बजुर्गों ने महारत हासिल कर ली सी, तो खेती का स्किल भी सीगा साढ़े कोले। इस करके पूरी पंजाब की जरखेज जमीन आ जिहड़ी उहनूं चुनिया गया हरी क्रांति लई। जे तुसीं बाकी राज्यां नूं देखो तो केरला का एक अद्धा डिस्ट्रिक्ट चुनिया गया, बंगाल का एक डिस्ट्रिक्ट, जिवें वर्धमान डिस्ट्रिक्ट चुनिया गया, उत्थे उत्थे सारे केरला च, सारे बंगाल च, सारे हरियाणे च हरी क्रांति नहीं आई। हरियाणे च वैसट हरियाणे च हरी क्रांति आई आ, जे आपां हिसार तो इधरला हिस्सा देखिए, तो बाकी हरियाणे च हरी क्रांति लई उन्होंने जो सानू रेहां स्प्रेयां दित्तियां, सानू सुधरे हुए बीज दिते, उहदे सिट्टे की निकलणगे ये किसी ने खोज नहीं की। जिहड़े विज्ञानी बैठे सी खेतीबाड़ी यूनिवर्सिटियां च उन्होंने भी खोज नहीं की, सिटे की निकले? साढ़े जीव जंतु तित्तर सहे साढ़े होंदे सी, साढ़े चिड़िया कां तोते होर बहुत तरह के पंछी होंदे सी। मालवे की जे मैं गल करा, खिकरां मले उत्थे, निम्मा डेकां ते अपने इस होर बहुत तरह के दरख्त होंदे सी, हौली हौली वह सब गायब होने शुरू हो गए, क्योंकि इकोलॉजिकल जदों किते आपां विकास लिआउणा होवे या सुधार लिआउणा होवे उहदे नाल नाल तुहानूं वातावरण की नॉलेज होनी, वातावरण की जानकारी होनी, जिन्हों मॉडर्न लैंग्वेज इकोलॉजिकल लिटरेसी कहा जाता, यह होनी बहुत जरूरी आ। इकोलॉजिकल लिटरेसी नूं कंप्लीटली इग्नोर किया गया, जिहड़े विज्ञानियों ने सुधरिया बीजां दीआं किस्मां सानूं दित्तियां या रेहां स्प्रेयां सानू दित्तियां उन्हां नूं सरकार सन्मान दिंदी सी, तगमे दिंदी सी। तां एक वारी मैं साडे बहुत इतिहासकार आ, बड़ा खोज कीती आ, उन्होंने सरदार अजमेर सिंह जी उन्हां दी इंटरव्यू सुन रहा सी, उन्होंने कहा मैनू अमरीका च किसी ने सवाल करता भी जिहड़े थोड़े आ ग्रीन रेवोल्यूशन लियाउण वाले पंजाब दे विज्ञानी आ, सरकार ने उन्हां नूं माण सन्मान दिता, या तो वह मूर्खा या सिरे दे चलाक आ। वह कहिंदे कि मूर्ख तां
ਤਾਂ ਵੀ ਜਦੋਂ ਉਹਨਾਂ ਨੇ ਆਪ ਸੁਧਰੀਆਂ ਬੀਜਾਂ ਦੀਆਂ ਕਿਸਮਾਂ ਦਿੱਤੀਆਂ, ਜਦੋਂ ਰਿਆਂ ਸਪਰੇਆਂ ਦਿੱਤੀਆਂ, ਉਦੋਂ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਇਹ ਧਰਤੀ ਦਾ ਗਾਂਹ ਜਾ ਕੇ ਕੀ ਹੋਊ, ਇੱਥੋਂ ਦੇ ਪਾਣੀ ਦਾ ਕੀ ਹੋਊ, ਇੱਥੋਂ ਦੇ ਵਾਤਾਵਰਨ ਦਾ ਕੀ ਹੋਊ। ਜਿਹੜਾ ਕੈਂਸਰ ਹੋਈ ਜਾਂਦਾ, ਚਮੜੀ ਦੇ ਰੋਗ ਹੋਈ ਜਾਂਦੇ ਆ, ਇਹ ਉੱਥੋਂ ਦੇ ਨਤੀਜੇ ਹੀ ਸਾਡੇ ਸਾਹਮਣੇ ਆ। ਜਾਂ ਚਲਾਕ ਆਏ ਆ ਵੀ ਅੱਜ ਪੰਜਾਬ ਨੂੰ ਆਪਦੇ ਹਿਸਾਬ ਨਾਲ ਵਰਤ ਲਓ ਅਤੇ ਮੁੜ ਕੇ ਜੋ ਹੋਊ ਸਾਨੂੰ ਪਰਵਾਹ ਨਹੀਂ, ਅਸੀਂ ਹੋਰ ਧਰਤੀਆਂ ਨੂੰ ਪੈਦਾ ਕਰਕੇ ਉਹਨਾਂ ਨੂੰ ਵਰਤ ਲਾਂਗੇ। ਇਹ ਤਾਂ ਮੰਡੀਆਂ ਪੈਦਾ ਕਰਦੇ ਆ। ਅਤੇ ਮੈਨੂੰ ਐਂ ਲੱਗਦਾ ਵੀ ਇਹ ਮੂਰਖ ਨਹੀਂ ਸੀ, ਇਹ ਸਿਰੇ ਦੇ ਚਲਾਕ ਸੀ, ਸਰਕਾਰਾਂ ਸਿਰੇ ਦੀਆਂ ਚਲਾਕ ਸੀ। ਇਹਨਾਂ ਨੂੰ ਪਤਾ ਸੀ ਇਸ ਵੇਲੇ ਪੰਜਾਬ ਨੂੰ ਵਰਤ ਲਓ। ਪੰਜਾਬ ਨੂੰ ਵਰਤਿਆ ਗਿਆ 30-40 ਸਾਲ ਬਹੁਤ ਵੱਡੇ ਸਾਜਿਸ਼ ਦੇ ਅਧੀਨ, ਕੌਨਸਪਰੇਸੀ ਦੇ ਅਧੀਨ ਵਰਤਿਆ ਗਿਆ। ਜਦੋਂ ਸਾਡੇ ਇਹੋ ਜਿਹਾ ਕ੍ਰਾਈਸਿਸ ਆ ਗਿਆ ਵੀ ਸਾਡੀਆਂ ਭੁੱਖਾਂ ਵੀ ਚਮਕਾ ਦਿੱਤੀਆਂ ਗਈਆਂ, ਸਾਨੂੰ ਉੱਥੋਂ ਫਾਇਦਾ ਹੋਇਆ, ਪਰ ਉਹ ਫਾਇਦਾ ਸਾਨੂੰ ਫਰਿੱਜਾਂ ਵੀ ਦੇਤੀਆਂ, ਸਾਨੂੰ ਏਸੀ ਵੀ ਦੇਤੇ, ਸਾਨੂੰ ਕੂਲਰ ਵੀ ਦੇਤੇ, ਸਾਨੂੰ ਮੋਟਰਸਾਈਕਲ ਵੀ ਦੇਤੇ। ਨਾ ਤਾਂ ਇੱਥੇ ਕੂਲਰ ਬਣਦੇ ਸੀ, ਨਾ ਉਦੋਂ ਏਸੀ ਬਣਦੇ ਸੀ, ਨਾ ਮੋਟਰਸਾਈਕਲ ਬਣਦੇ ਸੀ, ਇਹ ਮੈਨੂਫੈਕਚਰਿੰਗ ਨਾ ਟਰੈਕਟਰ ਬਣਦੇ ਸੀ, ਇਹ ਸਾਰਾ ਕੁਝ ਬਾਹਰਲੀਆਂ ਕੰਪਨੀਆਂ ਉਹੀ ਪੈਸਾ ਜੋ ਅਸੀਂ ਇੱਥੋਂ ਕਮਾਉਂਦੇ ਸੀ ਇਹਨਾਂ ਨੂੰ ਦੇ ਦਿੰਦੇ ਸੀ ਅਤੇ ਜਾ ਕੇ ਬਾਹਰਲੀਆਂ ਕੰਪਨੀਆਂ ਕੋਲ ਹੀ ਵਾਪਸ ਚਲਾ ਜਾਂਦਾ ਸੀ। ਇਹ ਕੌਨਸਪਰੇਸੀ ਥਿਊਰੀ ਅਸੀਂ ਕਦੇ ਸਮਝ ਹੀ ਨਹੀਂ ਸਕੇ। ਜੇ ਪੰਜਾਬ ਕਦੇ ਇੰਡਸਟਰੀ ਮੰਗਦਾ ਸੀ ਤਾਂ ਪੰਜਾਬ ਨੂੰ ਇੰਡਸਟਰੀ ਲਈ ਨੋ ਕਰ ਦਿੱਤੀ ਜਾਂਦੀ ਸੀ ਵੀ ਨਹੀਂ, ਪੰਜਾਬ ਨੂੰ ਇੰਡਸਟਰੀ ਨਹੀਂ ਦੇ ਸਕਦੇ, ਤੁਸੀਂ ਤਾਂ ਖੇਤੀਬਾੜੀ 'ਚ ਹੀ ਇੰਨੇ ਜ਼ਿਆਦਾ ਮੁਹਾਰਤ ਹਾਸਲ ਕਰ ਲਈ ਆ ਅਤੇ ਤੁਹਾਡਾ ਮੁਨਾਫਾ ਹੀ ਇੰਨੇ ਜ਼ਿਆਦਾ, ਵੀ ਜੇ ਤੁਸੀਂ ਇੰਡਸਟਰੀ ਵੀ ਲੈ ਲਈ ਤਾਂ ਤੁਹਾਡੀ ਪਰ ਕੈਪੀਟਾ ਇਨਕਮ ਜਾਂ ਜਿਹੜੀ ਸਾਡੀ ਇਨਕਮ ਆ ਉਹ ਇੰਨੀ ਜ਼ਿਆਦਾ ਵੱਧ ਜੂ ਬਾਕੀ ਇਸ ਦੇਸ਼ ਦੇ ਸਟੇਟਾਂ ਦੇ ਕੰਪੈਰੀਟਿਵਲੀ, ਵੀ ਤੁਹਾਡੇ 'ਚ ਵਖਰੇਵਾਂ ਪੈਦਾ ਹੋ ਜੂਗਾ। ਅਤੇ ਆਰਥਿਕ ਵਖਰੇਵਾਂ ਵੀ ਜਦੋਂ ਤੁਹਾਡੇ ਕਿਸੇ ਖਿੱਤੇ 'ਚ ਆਉਂਦਾ ਉਹਨੂੰ ਐਂ ਲੱਗਦਾ ਵੀ ਯਾਰ ਮੈਂ ਜਾਂ ਉੱਥੋਂ ਦੇ ਵਸਨੀਕਾਂ ਨੂੰ, ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਆਗੂਆਂ ਨੂੰ ਇਹ ਲੱਗਦਾ ਵੀ ਅਸੀਂ ਤਾਂ ਬਹੁਤ ਅੱਗੇ ਲੰਘ ਗਏ, ਬਾਕੀ ਜਿਹੜੇ ਲੋਕ ਆ ਜਾਂ ਬਾਕੀ ਸੂਬੇ ਆ ਉਹਨੇ ਅੱਗੇ ਨਹੀਂ ਪਹੁੰਚ ਸਕੇ ਜਾਂ ਉਨੀ ਕਮਾਈ ਨਹੀਂ ਕਰਦੇ ਤਾਂ ਸਾਨੂੰ ਪਿੱਛੇ ਧੂ ਰਹੇ ਆ। ਅਤੇ ਭਾਰਤ ਸਰਕਾਰ ਇਹ ਕਦੇ ਵੀ ਨਹੀਂ ਚਾਹੁੰਦੀ ਸੀ ਵੀ ਪੰਜਾਬ ਅੱਗੇ ਲੰਘ ਚੱਕੇ। ਅਸੀਂ ਕਹਿੰਦੇ ਹਾਂ ਸਾਡੀ ਹੋਂਦ ਦੀ ਲੜਾਈ ਆ। ਕਿਉਂ ਹੋਂਦ ਦੀ ਲੜਾਈ ਆ? ਹੋਂਦ ਸਾਡੀ ਗੁਰੂ ਨਾਨਕ ਸਾਹਿਬ ਦੇ ਫਲਸਫੇ 'ਚ ਪਈ ਆ, ਹੋਂਦ ਸਾਡੀ ਧਰਤੀ ਜਦੋਂ ਅਸੀਂ ਅੱਜ ਵੀ ਕਹਿੰਦੇ ਹਾਂ ਇਹ ਮਰੇ ਪਏ ਨੂੰ ਵੀ ਰੋਟੀ ਦਿੰਦੀ ਆ ਉੱਥੇ ਪਈ ਆ। ਇਹ ਗੱਲਾਂ ਨਾ ਸਰਕਾਰਾਂ ਦੇ ਸਮਝ 'ਚ ਆਉਂਦੀਆਂ, ਨਾ ਕੰਪਨੀਆਂ ਦੇ ਸਮਝ 'ਚ ਆਉਂਦੀਆਂ, ਸਾਡੇ ਉੱਤੇ ਕਾਨੂੰਨ ਬਣਾ ਕੇ ਲੈ ਆਉਂਦੇ ਆ ਅਤੇ ਅਸੀਂ ਕਹਿੰਦੇ ਹਾਂ ਕਾਨੂੰਨ ਮਾੜੇ ਆ। ਸਾਡੀਆਂ ਗੱਲਾਂ ਉਹਨਾਂ ਨੂੰ ਕਿੱਥੋਂ ਸਮਝ ਆਉਣਗੀਆਂ ਅਤੇ ਕਿੱਥੋਂ ਕਿਸਾਨ ਯੂਨੀਅਨ ਇਹ ਗੱਲ ਸਮਝ ਲੂਗੀ ਜਿਹੜੀ MSP ਦੀ ਅਤੇ APMC ਦੀ ਮੰਡੀ ਬੋਰਡ ਦੀ ਗੱਲ ਕਰਦੀ ਆ। ਇੱਕ ਅਹਿਸਾਸ ਹੁੰਦਾ ਰੂਹਾਂ 'ਚ ਵਸਿਆ ਹੁੰਦਾ, ਸਾਡੇ ਅਹਿਸਾਸ ਰੂਹਾਂ 'ਚ ਵਸਿਆ, ਸਾਡੇ ਧਰਤੀ ਸਾਡੀ ਰੂਹਾਂ 'ਚ ਵਸੀ ਆ। ਹੁਣ ਕਿਸਾਨ ਯੂਨੀਅਨ ਨੂੰ ਮੈਂ ਕਿੱਥੋਂ ਸਮਝਾ ਦਾਂ ਵੀ ਇਹ ਤਾਂ ਯਾਰ ਗੱਲ ਹੀ ਰੂਹਾਂ ਦੀ ਹੋ ਰਹੀ ਆ, ਇਹ ਤਾਂ ਗੱਲ ਕਿਸੇ ਹੋਰ ਪਿਰਤੀ ਦੀ ਚੱਲ ਰਹੀ ਆ। ਤੁਹਾਡੇ ਕੋਲ ਆ ਕੇ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਦਿੰਦੇ ਆ, ਤੁਸੀਂ ਕਾਮਰੇਡਾਂ ਵਾਲੀ ਗੱਲ ਕਰਕੇ ਕਹਿੰਦੇ ਹੋ ਆਹ ਗੱਲ ਨਾ ਕਰੋ ਯਾਰ, ਹਨਾ। ਸੋ ਜੇ ਸਾਡੀਆਂ ਰੂਹਾਂ ਨੂੰ ਹੀ ਨਹੀਂ ਸਮਝੋਗੇ ਫਿਰ ਤੁਹਾਡੇ ਤੇ ਸਰਕਾਰਾਂ 'ਚ ਕੀ ਫਰਕ ਰਹਿ ਗਿਆ? ਜੇ ਤੁਸੀਂ ਸਾਨੂੰ ਕਹਿੰਦੇ ਹੋ ਕਿਸਾਨਾਂ ਦੇ ਹੱਲ ਦਿਓਗੇ ਤਾਂ ਸਾਡੀ ਰੂਹਾਂ ਨੂੰ ਤਾਂ ਸਮਝੋ ਪਹਿਲਾਂ, ਸਾਡੀ ਹੋਂਦ ਪਈ ਆ ਉੱਥੇ। ਇਸੇ ਤਰ੍ਹਾਂ ਹੀ ਸਾਡੀ ਹੋਂਦ ਦੀ ਲੜਾਈ ਆ। ਜੇ ਮੈਂ ਅੱਜ ਕਹਿੰਦਾ ਵੀ ਕੋਈ ਗੱਲ ਨਹੀਂ ਅਸੀਂ ਵਿਚਾਰਾਂ ਦੇ ਵਖਰੇਵੇਂ ਹੋ ਸਕਦੇ ਆ, ਪਰ ਵਿਚਾਰਾਂ ਦੇ ਵਖਰੇਵਿਆਂ ਲਈ ਮਿਲ ਜੋੜ ਕੇ ਬਹਿ ਜਾਂਦੇ ਹਾਂ, ਸਿਰ ਜੋੜ ਕੇ ਬਹਿ ਜਾਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਕੋਈ ਨਾ ਕੋਈ ਹੱਲ ਨਿਕਲ ਆਊਗਾ ਸੰਵਾਦ 'ਚ, ਹਉਮੇ 'ਚ, ਮੈਂ 'ਚ। ਜੇ ਤੁਸੀਂ ਕਹਿੰਦੇ ਹੋ ਮੂਵਮੈਂਟ ਜਿਹੜੀ ਆ, ਅੰਦੋਲਨ ਜਿਹੜਾ, ਇਹਦੇ 'ਤੇ ਵੀ ਗਲਬਾ ਪਾਲੀਏ ਔਰ ਗਲਬਾ ਵੀ ਐਂ ਪਾਲੀਏ ਵੀ ਸਾਡਾ ਅੰਦੋਲਨ ਆ, ਫਿਰ ਤੁਸੀਂ ਵੀ ਉਹੀ ਕਰ ਰਹੇ ਹੋ। ਇੱਕ ਪਾਸੇ ਸਰਕਾਰ ਕਹਿ ਰਹੀ ਆ ਸਾਡੀ ਸਰਕਾਰ ਆ, ਤੁਸੀਂ ਕਹਿ ਰਹੇ ਹੋ ਸਾਡਾ ਅੰਦੋਲਨ ਆ, ਉੱਧਰ ਵੀ ਲੋਕ ਨਹੀਂ ਇੱਧਰ ਵੀ ਲੋਕ ਨਹੀਂ, ਫਿਰ ਜਵਾਬ ਕੀ ਆ ਤੁਹਾਡੇ ਕੋਲ? ਫਿਰ ਤੁਹਾਡੇ ਨਾਲ ਉਦੋਂ ਤੱਕ ਬੈਠਣ ਦਾ ਕੋਈ ਫਾਇਦਾ ਨਹੀਂ ਜਦੋਂ ਤੱਕ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਤੁਹਾਡਾ ਅੰਦੋਲਨ ਨਹੀਂ ਆ, ਇਹ ਲੋਕਾਂ ਦਾ ਅੰਦੋਲਨ ਆ, ਇਹ ਲੋਕ ਲਹਿਰ ਆ। ਇੰਨੀ ਕੁ ਗੱਲ ਮੈਂ ਤੁਹਾਡੇ ਨਾਲ ਕਰਨੀ ਸੀ। ਮੇਰੇ ਵੱਲੋਂ ਬਹੁਤ ਸਾਰਾ ਪਿਆਰ ਅਤੇ ਸਤਿਕਾਰ, ਸਤਿ ਸ਼੍ਰੀ ਅਕਾਲ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇਸ ਦੇ ਨਾਲ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਪੰਜਾਬੀ ਇੰਡਸਟਰੀ ਦੀ ਨਵੀਂ ਅਪਡੇਟ ਨਾਲ। ਅਤੇ ਜੇਕਰ ਤੁਹਾਡੇ ਕੋਲ ਵੀ ਪੰਜਾਬੀ ਇੰਡਸਟਰੀ ਦਾ ਕੋਈ ਅਜਿਹਾ ਅਪਡੇਟ ਹੈ ਜੋ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ DM ਕਰ ਉਸਦੀ ਜਾਣਕਾਰੀ ਦੇ ਸਕਦੇ ਹੋ। ਸਭ ਤੋਂ ਪਹਿਲਾਂ ਜਾਣਕਾਰੀ ਦੇਣ ਵਾਲੇ ਦਾ ਨਾਮ ਇਸ ਵੀਡੀਓ ਵਿੱਚ ਸ਼ੇਅਰ ਕੀਤਾ ਜਾਵੇਗਾ। ਜੇਕਰ ਇਸ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਪੰਜਾਬੀ ਇੰਡਸਟਰੀ ਦੀਆਂ ਹਰ ਨਵੀਆਂ ਅਪਡੇਟਸ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ। ਤੁਹਾਡਾ ਦਿਨ ਸ਼ੁਭ ਰਹੇ। ਧੰਨਵਾਦ।